हेलो, सत श्री अकाल, नमस्ते जी सारिया नू। ते अज मैं अपने बैग जार चो ब्रोकली तोड़न लगी हाँ। ते कल अज मैं रेसिपी नहीं कोई शेयर करनी, परौंठे कल बनावांगी ब्रोकली दे। ते मैं तुहानू दसदी हाँ अज मेरे बैग जार च की लग्या रहा। सब्जियां ते मैं बहुत लाईयां सीगियां ते पर इन्नियां लगियां नहीं। अज की मौसम नहीं सी चंगा, बारिश बहुत हुई है, रेन। ते मैं तुहानू दिखानी की लग्या हैगा। ते आ देखो, आ मेथी लगी है। ਤੇ ਤਿੰਨ ਚਾਰ ਵਾਰੀ ਅਸੀਂ ਕੱਟ ਕੇ ਬਣਾ ਲਈਆ। ਮੈਨੂੰ ਇੰਨੀਆਂ ਚੰਗੀ ਤਰ੍ਹਾਂ ਸਬਜ਼ੀਆਂ ਲਾਣੀਆਂ ਨਹੀਂ ਵੈਸੇ ਆਉਂਦੀਆਂ, ਤੇ ਫਿਰ ਵੀ ਪੁੱਛ ਪੁੱਛ ਕੇ ਕਈਆਂ ਤੋਂ ਲਗਾ ਲਈਆਂ। ਇਹ ਅਸੀਂ ਲਸਣ ਲਗਾਇਆ ਸੀ ਮੇਰੇ ਹਸਬੈਂਡ ਨੇ, ਤੇ ਉੱਤੋਂ ਅਸੀਂ ਆਹ ਤੋੜ ਕੇ ਨਾ ਭੁੱਖਾਂ ਜਿਹੀਆਂ ਸਬਜ਼ੀਆਂ 'ਚ ਪਾ ਲਈਆਂ ਕਦੀ ਕਿਸੇ 'ਚ, ਹੈ ਨਾ। ਤੇ ਆਹ ਦੇਖੋ, ਅਸੀਂ ਸਾਗ ਲਾਇਆ ਸੀ, ਇਹਦਾ ਤੋਰੀਆ ਪੱਕ ਚੱਲਿਆ ਆ। ਤੇ ਆਹ ਧਨੀਆ ਹੈਗਾ ਸਾਰਾ, ਇਹ ਧਨੀਆ ਆ। ਤੇ ਆਹ ਥੋੜਾ ਜਿਹਾ ਅਸੀਂ ਜਗ੍ਹਾ ਇੰਨੀ ਕੀ ਰੱਖੀ ਹੋਈ ਆ ਸਬਜ਼ੀਆਂ ਲਗਾਉਣ ਵਾਸਤੇ ਨਾ, ਬਾਕੀ ਸਾਰਾ ਅੱਧੇ ਛੱਡਿਆ। ਇਹ ਇੱਧਰ ਡਿੱਗ ਗਿਆ, ਇਹ ਮੈਂ ਠੀਕ ਕਰਾਂ। ਆਹ ਦੇਖੋ, ਮਟਰ ਲੱਗੇ ਸੀ, ਮਟਰ ਲਗਾਏ ਸੀ, ਦੋ ਕੁ ਵਾਰੀ ਬਣਾਏ ਆ। ਤੇ ਆਹ ਮੂੰਗਰੇ ਪੈ ਗਏ ਮੂਲੀਆਂ ਦੇ। ਤੇ ਆਹ ਦੇਖੋ ਅੱਗੇ ਸਬਜ਼ੀ ਤੱਕੇ ਆਵੇ ਤੇ ਆਹ ਦੇਖ ਛਿਪਕਲੀ ਕਿੰਨੀ ਵੱਡੀ ਹੋਏ। ਆਹ ਦੇ ਪਾਲਕ ਪੱਕ ਗਈ, ਹੁਣ ਸਾਰਾ ਕੁਛ ਪੱਕ ਰਿਹਾ ਕਿਉਂਕਿ ਹੁਣ ਸੀਜ਼ਨ ਜਾ ਰਿਹਾ ਸਬਜ਼ੀਆਂ ਰਹਿ ਵਾਲੀਆਂ ਦਾ ਨਾ, ਇਸ ਸਰਦੀਆਂ ਵਾਲੀਆਂ ਸਬਜ਼ੀਆਂ। ਹੁਣ ਗਰਮੀ ਆ ਗਈ। ਆਹ ਦੇਖੋ ਗੋਭੀ ਲੱਗੀ ਹੋਈ ਆ। ਦੇਖੋ ਆਹ ਦੇਖੋ, ਇੱਕ ਆਹ ਫੁੱਲ, ਇਹ ਵੱਡੇ ਹੋਣਗੇ ਫਿਰ ਤੋੜਾਂਗੇ ਬਣਾਵਾਂਗੇ। ਪਹਿਲਾਂ ਵੀ ਇੱਕ ਦੋ ਲਾਈਆਂ ਤੇ ਬਹੁਤ ਸੀ ਪਰ ਲੱਗੀਆਂ ਨਹੀਂ, ਪਤਾ ਨਹੀਂ ਮੌਸਮ ਖਰਾਬ ਆ, ਆਈ ਡੋਂਟ ਨੋ। ਕਦੀ ਬਹੁਤ ਲੱਗ ਜਾਂਦੀਆਂ, ਕਦੀ ਨਹੀਂ ਲੱਗਦੀਆਂ, ਡਿਪੈਂਡ ਕਰਦਾ। ਆਹ ਦੇਖੋ ਆਹ ਬਰੋਕਲੀ ਦੇ, ਮੈਂ ਤਾਂ ਕਿਹਾ ਸੀ ਫੁੱਲ ਤੋੜ ਲੈਂਦੇ ਹਾਂ ਦੋ ਤਿੰਨ, ਇੱਦਾਂ ਹੀ ਇਹਨੂੰ ਤੋੜਦੇ ਆ। ਓ ਮਾਈ ਗਾਸ਼, ਆਹ ਦੇਖ ਬੜੇ ਸਵਾਂਗ ਤੁਸੀਂ। ਅੱਜ ਨੀ ਬਣਾਉਣੀ ਹੈ ਮੈਂ ਤਾਂ ਕਿ ਮੈਂ ਤਾਂ ਤੋੜ ਰਹੀ ਹਾਂ ਅੱਜ ਕਿ ਫਿਰ ਇਹ ਦੇਖੋ ਇਹਦੇ ਮੌਸਮ ਚਲਾ ਗਿਆ ਤੇ ਖਰਾਬ ਹੋਣ ਲੱਗ ਗਈ ਬਰੋਕਲੀ, ਖਿਲਰਨ ਲੱਗ ਗਈ ਹੈ ਨਾ। ਅਸੀਂ ਵੀ ਦੇਖੋ ਆਪਣਾ ਗਾਰਡਨ ਬਣਾਇਆ ਹੋਇਆ ਇੱਥੇ, ਖੇਤ ਬਣਾਏ ਇੰਡੀਆ ਵਾਂਗ। ਅੱਗੇ ਆਈ ਕਿੱਥੇ ਜ਼ਿਆਦਾ ਈਜ਼ੀ ਹੈਗਾ ਬਰੋਕਲੀ, ਬਰੋਕਲੀ ਉਗਾਉਣਾ ਕਿੱਥੇ ਜ਼ਿਆਦਾ ਈਜ਼ੀ ਹੈ, ਇੰਡੀਆ ਜਾਂ ਇੱਥੇ ਕੈਲੀਫੋਰਨੀਆ 'ਚ? ਕੈਲੀਫੋਰਨੀਆ ਤੇ ਸੋਰੀ ਇੰਡੀਆ ਤੇ ਅਸੀਂ ਕਦੀ ਦੇਖੀ ਵੀ ਨਹੀਂ ਪਹਿਲਾਂ ਜਦੋਂ ਸਾਡਾ ਟਾਈਮ ਸੀ ਇੰਡੀਆ। ਹੁਣ ਤੇ ਇੰਡੀਆ ਵੀ ਬਹੁਤ ਬਰੋਕਲੀ ਆ ਗਈ ਦੀ ਆ। ਅੱਛਾ, ਮੈਂ ਇੰਡੀਆ ਗਈ ਸੀ ਆਪਣੇ ਤਾਏ ਜੀ ਘਰ ਦੇਖੀ ਸੀਗੀ। ਬੇਟੇ ਆਹ ਦੇਖ, ਤੂੰ ਕਦੀ ਵੇਖੀਆਂ ਨਹੀਂ ਸਬਜ਼ੀਆਂ, ਹੈ ਨਾ, ਕਿੰਨਾ ਧਨੀਆ ਲੱਗਿਆ ਇਹਦਾ। ਮੈਂ ਸੀਡ ਇੰਡੀਆ ਤੋਂ ਲੈ ਕੇ ਆਈ ਸੀਗੀ, ਪਤਾ ਕਿੱਥੋਂ ਲੈ ਕੇ ਆਈ? ਪਠਾਨਕੋਟ ਤੋਂ। ਪਠਾਨਕੋਟ ਦੇ ਲਾਗੇ ਸਰਨਾ ਆ ਉੱਥੇ। ਆਹ ਦੇਖੋ ਮਿਰਚਾਂ ਲੱਗ ਗਈਆਂ, ਤੇ ਇਹ ਧਨੀਆ ਜਿਹਨੂੰ ਚਾਹੀਦਾ ਤੁਸੀਂ ਕਿਹੜੀ ਮਿਰਚ ਦਿਓ? ਇਹ ਮੈਕਸੀਕਨ ਮਿਰਚ ਆ, ਇਹਨੂੰ ਤੁਸੀਂ ਐਡੀ ਲੰਬੀ ਹੋ ਜਾਂਦੀ ਹੈ, ਕੱਟ ਕੇ ਇਹਦੇ ਵਿੱਚ ਚੀਜ਼ ਭਰ ਕੇ ਪਾ ਸਕਦੇ, ਬਣਾ ਸਕਦੇ ਹੋ, ਹੈ ਨਾ। ਅੱਛਾ, ਜਿਹੜੇ ਕਹਿੰਦੇ ਕੁਮਿਤਿਆਮ ਕੁਮਿਤਿਆਮ। ਸਬਜ਼ੀ ਆਹ ਦੇਖ, ਬੂਟਾ ਸੁੱਕ ਵੀ ਗਿਆ। ਹਾਂ, ਇਹਨੂੰ ਕੀ ਹੋਇਆ? ਇਹ ਕਿਹੜਾ ਸੀ? ਬੈਂਗਣ ਦਾ ਹੀ, ਪਿਛਲੇ ਸਾਲ ਨੂੰ ਬਹੁਤ ਬੈਂਗਣ ਲੱਗਾ। ਇੱਕ ਲੱਗਾ ਦਾ, ਹੈ ਇੱਕ ਬੈਂਗਣ ਹੈ, ਇੱਥੇ ਛੱਡ ਗਿਆ ਚੂਹਾ। ਆ ਕਿੱਦਾਂ ਹੋ ਗਿਆ ਦੇਖੋ, ਜਿੱਦਾਂ ਮਰਿਆ ਚੂਹਾ ਹੁੰਦਾ। ਆਹ ਇਹ ਵੀ ਪਿਛਲੇ ਸਾਲ ਵਾਲਾ ਹੀ ਹੈ ਪਲਾਂਟ, ਇਹਨੂੰ ਵੀ ਆ ਗਿਆ ਦੁਬਾਰਾ। ਉਹ ਸਬਜ਼ੀਆਂ ਅਸੀਂ ਬੜੀਆਂ ਲਾਉਂਦੇ ਹਾਂ ਤੇ ਉਹ ਗੋਫਰ ਹੈ ਨਾ ਪਹਾੜੀਆਂ ਤੋਂ ਆ ਜਾਂਦੇ ਆ, ਫਿਰ ਉਹ ਜ਼ਮੀਨ 'ਚੋਂ ਕਿ ਜੜ੍ਹ ਖਾ ਲੈਂਦੇ ਆ, ਜੜ੍ਹ ਹੀ ਥੱਲੋਂ ਲੈ ਜਾਂਦੇ ਆ, ਬੂਟਾ ਸੁੱਕ ਕੇ ਡਿੱਗ ਜਾਂਦਾ। ਤੇ ਅਸੀਂ ਕਹਿੰਦੇ ਹਾਂ ਗਿਆ ਕਿੱਥੇ, ਲੱਭਦੇ ਰਹਿੰਦੇ ਹਾਂ ਤੇ ਉਹ ਥੱਲੋਂ ਜੜ੍ਹ ਹੀ ਖਾ ਕੇ ਲੈ ਜਾਂਦੇ ਆ। ਅੱਛਾ, ਪਤਾ ਨਹੀਂ ਕਿੱਥੋਂ ਭਲਵਾਨ ਪੱਲੇ ਪੱਲੇ ਇੱਧਰ ਆ ਜਾਂਦੇ ਹੈਗੇ। ਤੇ ਆਹ ਦੇਖੋ ਇਹਦੇ 'ਚ ਮੈਂ ਸਾਰੇ ਜੀ ਸੀਡ ਲਾ ਦਿੱਤੇ ਆ, ਭਿੰਡੀ ਦਾ, ਕੱਦੂ ਦਾ, ਲੋਕੀ ਦਾ, ਟਿੰਡੇ ਦਾ, ਕਿਹੜਾ ਕਿਹੜਾ ਹੈ, ਜਿਹੜੇ ਵੀ ਹੋ ਜਾਣਗੇ, ਜਿਹੜੇ ਨਹੀਂ ਹੋਣਗੇ ਨਾ। ਸਹੀ, ਇਹ ਤਾਂ ਨਿਕਲੇ ਨਹੀਂ ਕਿਉਂਕਿ ਬਾਰਿਸ਼ ਬਹੁਤ ਪੈ ਗਈ। ਮਟਰ ਤੋੜ ਲਈਏ, ਗ੍ਰੀਨ ਪੀਸ। ਚਲੋ ਹੁਣ ਫਿਰ ਤੋੜਾਂਗੇ ਫਿਰ, ਹੈ ਨਾ, ਪਾਪਾ ਨੂੰ ਕਵਾਂਗੇ ਤੋੜਨਗੇ। ਚਲੋ, ਅੱਛਾ ਤੁਸੀਂ ਨਹੀਂ ਤੋੜਨਾ, ਪਾਪਾ ਨੂੰ ਕਹਿਣਾ। ਇਹੋ ਜਿਹੇ ਕੰਮ ਮੈਂ ਉਹਨਾਂ ਕੋਲੋਂ ਹੀ ਕਰਾਉਂਦੀ ਹੁੰਦੀ ਹਾਂ, ਮੇਰਾ ਨਹੀਂ ਦਿਲ ਕਰਦਾ ਕਰਨ। ਮੈਂ ਕੀ ਕਰਾਂ ਇਕੱਲੀ, ਕੰਮ ਪਤਾ ਕਿੰਨੇ ਹੁੰਦੇ ਆ ਘਰ ਦੇ, ਤੁਸੀਂ ਤਾਂ ਮੌਜਾਂ ਕਰਦੇ ਹੋ, ਬੈਠੇ ਰਹਿੰਦੇ ਹੋ, ਖਾਂਦੇ ਹੋ, ਤੇ ਟੀ ਵੀ ਦੇਖ ਲਿਆ, ਮਾਂ ਨੂੰ ਸਾਰੀ ਮੁਸੀਬਤ ਪਾਈ ਹੁੰਦੀ ਤੁਸੀਂ। ਇਹ ਕੀ ਖਾ ਲਿਆ? ਲੈਟਸ ਗੋ। ਇਹ ਕੀ ਖਾਦਾ? ਗ੍ਰੀਨ ਪੀ, ਗ੍ਰੀਨ ਆਵਲੇ। ਅੱਧਾ ਹੀ ਖਾ ਲੈਂਦੇ, ਧੋਤੇ ਵੀ ਨਹੀਂ? ਉਹ ਵਿੱਚੋਂ ਕੱਟ ਕੇ ਖਾਣੇ ਆ, ਬਾਹਰੋਂ ਥੋੜ੍ਹੇ ਨਾ ਖਾਣੇ ਆ। ਅੱਛਾ, ਨੈਚੁਰਲ ਹੁੰਦਾ। ਮੇਰੀ ਸਿੱਕੜ ਖਾਣਾ। ਅਬੀ ਅਬੀ ਲੈਟਸ ਗੋ। ਕਿੱਥੇ?
ਤਬੀ ਹਾਂਜੀ ਲੈਟਸ ਗੋ ਐਂਡ ਸ਼ੋ ਯੂ ਅਦਰ ਵਨ ਓਕੇ ਓਕੇ ਦਿਖਾ ਲਓ ਆਰ ਕੀ ਆ ਸੁੱਕ ਗਿਆ ਬੂਟਾ ਇਹ ਕਿਹੜਾ ਸੀ ਇਹ ਹੈ ਇਹ ਏਸ਼ੀਅਨ ਪੀਅਰ ਓਕੇ ਆ ਔਰੰਜ ਆ ਇਹ ਵੀ ਮੈਂ ਲਗਾਇਆ ਸੀ ਇੰਨੇ ਇੰਨੇ ਲਗਾਏ ਛੋਟੇ ਛੋਟੇ ਤੁਹਾਨੂੰ ਕੀ ਪਤਾ ਤੁਹਾਡੇ ਫੁੱਲ ਬੜੇ ਸੋਹਣੇ ਆ ਅੱਛਾ ਫੁੱਲ ਲਾਏ ਦੇ ਕਿੰਨੇ ਆ ਕਿੰਨੇ ਤੇਰੀ ਮਾਂ ਨੇ ਤੇ ਹੁਣ ਇਹ ਆ ਗ੍ਰੀਨ ਲਾਈਮ Green lime. This is carrot. See? Where? Is ਜਦੋਂ ਨੂੰ ਹੋਣਾ ਸੀ ਸਰਦੀਆਂ ਨੂੰ ਹੋਈਆਂ ਨਹੀਂ ਹੁਣ ਹੋ ਰਹੀਆਂ ਕੁੱਤੇ ਜਿਹੜੇ ਭੌਂਕਣਾ ਪੇ ਪਿੱਛੋਂ Come on! Duffy, Duffy. ਅਜੀਤ ਸੀ almond, almond tree. Almond. ਕਿੱਥੇ? ਅੱਛਾ। ਮੈਂ ਕਿਹਾ ਜੀ ਚਲੋ ਤੁਹਾਨੂੰ ਆਪਣਾ ਬੈਕ ਯਾਰਡ ਦਿਖਾ ਦਿੰਨੇ ਆ। ਹੁਣ ਕਿਚਨ 'ਚ ਹੌਲੀ ਹੌਲੀ ਸਾਰੀਆਂ ਰੈਸਪੀਆਂ ਸ਼ੇਅਰ ਕਰਾਂਗੇ ਇੱਥੇ ਵੀ ਅਭੀ ਮੈਂ ਸਾਰੇ ਸੀਡ ਲਾ ਦਿੱਤੇ ਆ ਹਾਂਜੀ ਹੁਣ ਹੀ ਲਗਾਏ ਹੁਣ ਨਿਕਲਣਗੇ ਹੌਲੀ ਹੌਲੀ ਇਹ ਖਾਲੀ ਜਗ੍ਹਾ ਤੇ ਨਾ ਓਕੇ ਗਰਮੀਆਂ ਵਾਲੀਆਂ ਸਾਰੀਆਂ ਸਬਜ਼ੀਆਂ ਇੱਥੇ ਲਗਾ ਦਿੱਤੇ ਭਿੰਡੀਆਂ ਕਰੇਲੇ ਹੋਰ ਕੀ ਸਕੁਆਸ਼ ਲੋਕ ਸਕੁਆਸ਼ ਨੂੰ ਹੀ ਕਹਿੰਦੇ ਪੰਜਾਬੀ 'ਚ ਪੰਜਾਬੀ ਸਕੁਆਸ਼ ਨੂੰ ਰਾਮ ਤੋਰੀ ਆਈ ਥਿੰਕ ਕੱਦੂ ਨਹੀਂ ਹੁੰਦਾ ਕੱਦੂ ਵੀ ਹੁੰਦਾ ਹਾਂਜੀ ਸੇਮ ਹੀ ਹੁੰਦੇ ਆ ਪੱਕਾ ਤੁਲਸੀ ਦਾ ਬੂਟਾ ਲਾਇਦਾ ਦੇਖੋ ਇਹਨੂੰ ਚਾਹ 'ਚ ਪਾ ਕੇ ਪੀਓ ਬਹੁਤ ਵਧੀਆ ਗਰਮ ਹੁੰਦੀ ਆ ਤੁਲਸੀ ਇਹ ਐਲੋਵੀਰਾ ਐਲੋਵੀਰਾ ਮੂੰਹ ਤੇ ਲਗਾਓ ਇਹਦੇ ਜੂਸ ਬਣਾ ਕੇ ਪੀਓ ਪਰ ਅਸੀਂ ਜੂਸ ਨਹੀਂ ਕਰਦੇ ਅੱਧੇ ਸ਼ੌਂਕ ਲਈ ਲਗਾਏ ਦੇ ਐਵਾਕਾਡੋ ਵੀ ਉਹ ਇੰਡੀਆ ਮੈਂ ਦੇਖਿਆ ਸੀ ਅੱਛਾ ਹਾਂ ਇੰਡੀਆ ਵੀ ਆ ਗਿਆ ਹੁਣ ਮਾਲ 'ਚ ਦੇਖਿਆ ਸੀਗਾ ਤੇ ਉੱਥੇ 1000 ਰੁਪਏ ਦਾ ਇੱਕ ਐਵਾਕਾਡੋ ਵਾਓ ਯਾ ਓਕੇ ਡਾਲਰ ਕਿੰਨੇ ਬਣੇ I don't know ਲੋਕਾਂ ਨੇ ਕਿਹਾ ਤੈਨੂੰ ਮੈਥ ਨਹੀਂ ਆਉਂਦਾ ਹੁਣ ਤੂੰ ਕਰ ਲੈ ਮੈਥ ਮੈਨੂੰ ਹੁਣ ਇਹਦਾ ਟਾਈਮ ਥੋੜ੍ਹ ਲੱਗਣਾ ਆ ਇਹ ਕੜੀ ਪੱਤਾ ਲਾਇਆ ਦਾ ਇਹਦਾ ਵੀ ਹੁਣ ਸੀਜ਼ਨ ਚਲਾ ਗਿਆ ਸੀ ਨਾ ਤਾਂ ਹੀ ਸਾਰਾ ਇਹ ਪਲਾਂਟ ਝੜ ਗਿਆ ਕੜੀ ਪੱਤਾ ਕੀ ਹੁੰਦਾ ਕੜੀ ਪੱਤਾ ਹੁੰਦਾ ਸਬਜ਼ੀਆਂ 'ਚ ਪਾਉਂਦੇ ਤੈਨੂੰ ਨਹੀਂ ਪਤਾ ਤੂੰ ਜ਼ਰੂਰ ਮੈਨੂੰ ਪੁੱਛਣੀਆਂ ਸਾਰੀਆਂ ਗੱਲਾਂ ਮੇਰੇ ਜਿਹੜੇ ਲੋਕਾਂ ਨੂੰ ਨਹੀਂ ਪਤਾ ਫਿਰ ਉਹਨਾਂ ਨੂੰ ਦੱਸਣਾ ਨਹੀਂ ਹੁੰਦਾ ਮੋਸਟਲੀ ਆਪਣੇ ਇੰਡੀਅਨ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜਿਹੜੇ ਇੰਡੀਅਨ ਲੋਕੀ ਨਹੀਂ ਦੇਖ ਰਹੇ ਹਾਂਜੀ ਹਾਂਜੀ ਤੇ ਫੇਰ ਕਮੈਂਟ ਆ ਦੇ ਵੀਡੀਓ ਬਣ ਦੇ ਚਲੋ ਜੀ ਹੁਣ ਮੈਂ ਬ੍ਰੋਕਲੀ ਤੋੜ ਲਈ ਹੈ ਕੱਲ੍ਹ ਜਿਹੜਾ ਮੁੰਡਾ ਮੇਰਾ ਵੀਡੀਓ ਬਣਾ ਰਿਹਾ ਆ ਇਹਨੂੰ ਉਹਦੇ ਪਰੌਂਠੇ ਬਣਾ ਕੇ ਖਵਾਉਂਗੇ ਕਿਉਂਕਿ ਇਹ ਮਿਹਨਤ ਕਰ ਰਿਹਾ ਤੇ ਅੱਛਾ ਮੇਰਾ ਰਿਵਾਰਡ ਹੈ ਵਧੀਆ ਤੁਹਾਡੇ ਵਾਸਤੇ ਰੈਸਪੀਆਂ ਲੈ ਕੇ ਆਇਆ ਕਰਾਂਗੀ ਬੜੀਆਂ ਜਾਇਕੇਦਾਰ ਲਿਆਵਾਂਗੀ ਵਧੀਆ ਵਧੀਆ ਇਹ ਮੇਰੀ ਤਨਖਾਹ ਹੈ ਯੈਸ ਇੰਡੀਅਨ ਰੈਸਪੀ ਮੈਕਸੀਕਨ ਰੈਸਪੀ ਪੰਜਾਬੀ ਫੂਡ ਸਾਰੇ ਜੋ ਵੀ ਹੈ ਕਿੰਨੇ ਫੂਡ ਹੁੰਦੇ ਮੈਂ ਸਾਰੇ ਦੀ ਤੁਹਾਨੂੰ ਤੁਸੀਂ ਦੇਖੋ ਚੈਨਲ ਮੇਰੇ ਨੂੰ ਸਬਸਕ੍ਰਾਈਬ ਕਰੋ ਸ਼ੇਅਰ ਕਰੋ ਲਾਈਕ ਕਰੋ ਅਤੇ ਫਿਰ ਮੈਂ ਵਧੀਆ ਤੋਂ ਵਧੀਆ ਤੁਹਾਡੇ ਲਈ ਲੈ ਕੇ ਆਵਾਂਗੀ ਸਾਰੇ ਮੇਰੇ ਜਿੰਨੇ ਵੀ ਫਰੈਂਡਸ ਭੈਣ ਭਰਾ ਰਿਸ਼ਤੇਦਾਰ ਜਿੰਨੇ ਮੇਰੇ ਵਿਊਵਰ ਨਵੇਂ ਬਣਨਗੇ ਓਕੇ ਬਾਏ ਲਵ ਯੂ ਐਕਸ਼ਨ ਐਕਸ਼ਨ ਹੈਲੋ ਸਤਿ ਸ਼੍ਰੀ ਅਕਾਲ ਨਮਸਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸੌਰੀ ਦੋ ਵਾਰੀ ਕੱਟ ਦੇ ਸਤਿ ਸ਼੍ਰੀ ਅਕਾਲ ਤੁਸੀਂ ਦੋ ਵਾਰੀ ਬੋਲਦਾ